ਲੈ ਭਾਈ ਪਾਕਿਸਤਾਨ ਵਾਲੇ ਭਰਾਵੋ, ਜਿਹੜਾ ਇਹ ਕਿਰਾਇਆ ਹੈ ਨਾ, ਇਹੋ ਜਿਹਾ ਕਿਰਾਇਆ ਪੂਰੇ ਪਾਕਿਸਤਾਨ 'ਚ ਅੱਜ ਤੱਕ ਮੈਂ ਨਾ ਕੋਈ ਵੀਡੀਓ ਵੇਖੀ, ਨਾ ਉਹਦੀ ਅੱਖਾਂ ਨਾਲ ਕੇ ਜਾ ਕੇ ਵੇਖਿਆ ਕਿਰਾਇਆ। ਇਹ ਡਿਜ਼ਾਈਨ ਹੀ ਇਹਦਾ ਯਾਰ ਕੋ ਅਜੀਬ ਜਿਹਾ ਹੈਗਾ। ਇੱਕ ਵੀਡੀਓ ਪਹਿਲੇ ਵੀ ਮੈਂ ਅਪਲੋਡ ਕਰ ਚੁੱਕਿਆ, ਤੁਸੀਂ ਜਾ ਕੇ ਵੇਖੋ, ਅਕਾਊਂਟ 'ਚ ਵੀਡੀਓ ਪਈ ਹੋਵੇਗੀ। ਤੇ ਲੇਕਿਨ ਇਹ ਕਿਰਾਇਆ ਵੀ ਮਿੱਟੀ ਵੇਖੋ ਕਿੰਨੀ ਅੱਗੇ ਧਾਕੇ ਲੈ ਕੇ ਜਾ ਰਿਹਾ ਹੈ, ਤੇ ਲੱਗ ਇਹਦਾ ਬੜਾ ਕਮਾਲ ਦਾ ਹੈ। ਜਿੰਨਾ ਵੀਡੀਓ ਚੈੱਕ ਕਰੋ, ਜਿੰਨਾ ਭਰਾਵਾਂ ਦੀਆਂ ਮਿੱਟੀਆਂ ਨੀਵੀਆਂ ਉੱਚੀਆਂ ਨੇ, ਜ਼ਮੀਨਾਂ ਪੱਧਰ ਨਹੀਂ ਹੈਗੀਆਂ, ਇਹ ਕਿਰਾਇਆ ਤਿਆਰ ਕਰਵਾਵੋ ਜਾ ਕੇ, ਜਿੱਥੋਂ ਮਰਜ਼ੀ ਕਰਵਾਵੋ, ਲੇਕਿਨ ਮਿੱਟੀ ਯਾਰ ਬੜੀ ਚਾਰ ਹੈ, ਚੈੱਕ ਕਰੋ।